बिस्मिल्लाहिर्रहमानिर्रहीम। अस्सलाम वालेकुम, कैसे हैं मेरे बहन? ठीक ठाक होंगे, खुशबाश होंगे। तो अल्लाह पाक आपको हिफ्ज़ ईमान में रखे और अल्लाह पाक आपको सेहत और तंदुरुस्ती दे। इसी प्यारी सी दुआ के साथ करते हैं वीडियो का आगाज़। वीडियो का आगाज़ करने से पहले छोटी सी रिक्वेस्ट, राशिद अली वीर चैनल सब्सक्राइब कर लो, बेल आइकन बटन दबा लो ताकि आने वाली वीडियो का नोटिफिकेशन मेरे भैन भरावों तक बार वक्त पहुँच सके। तो माशाल्लाह जी, अज की वीडियो का करते हैं आगाज़। अज की वीडियो का आगाज़ की करना है, असीं लगे हाँ जी भरियां कट्टियां करन करन दए हैं। तो मैं कि चलो सान लैन लगे थे अपने भैन भरावों नाल भी गपशप ला लीए, नाले शेयर करते हैं इंशाल्लाह ताला। तो मालिक करेगा कुछ बेटे है, खतरनाक जगह उत्ते खतरनाक इवें है कि लगे नाल माखी, तो उत्थे बैठे है कि माखी का भी डर है। लेकिन जरा बछाओ ये हैगी है क्योंकि बूटे नाल नाल तो हम थले थले धुप आ गई है। लेकिन जरा वा इतने छां गूढ़ी हैगी सी, मैं क्या चलो छां दे करके जरा वा आसरा ले लिया। तो मन खैर करेगा जी, बाकी भैन भरावों आए फिर माखी भी शेयर करते हैं, तो भुरिया भी ढोने वो भी अपने भैन भरावों शेयर करते हैं। साड़ी वीडियो ना जुड़ के रहो, वीडियो स्किप नहीं करनी, वीडियो पूरी वाश करनी है। तो मालिक खैर करेगा, वीडियो इंशाल्लाह ताला मज़े की बनेगी। और जितने भी मेरी फैमिली है, मेरे भैन भाई, तो उन्होंने बहुत दिली तौर पर जरा वा शुक्रिया अदा कर रहा है जी। माशाल्लाह उन्होंने वीडियो देखी हैगी है, मेरे थ्रू जितने सब्सक्राइबर थे उन्होंने सारे ने वीडियो देखी हैगी है। तो शुक्रिया उन्होंने भैन भाइयों का। तो मालिक खैर करेगा, बाकी उन्होंने भैन भाइयों की रिक्वेस्ट है कि ज़्यादा तो ज़्यादा शेयर कराया करो कि एक माड़ा भरा थोड़ा नाल है वा, तो सपोर्ट। माशाल्लाह जी, असं आ गए बड़ी खतरनाक जी जगह के, देख सकते मेरे भैन भरा के माखी लग्या, बहुत व्डा माखी लग्या और बहुत जालम माखी लग्या हो, देख सकते मेरे भैन भरा। और खतरनाक भी बहुत ज़्यादा काम है जरा ये थले जाना, बहुत खतरनाक है क्योंकि ये छिड़िया बहुत भैड़ा। तो मालिक खैर करेगा, असं अद्धिया भरिया रही चुक रह गई साड़िया, अभी 25-30 भरिया रह गई वा, ये भी चुकते हैं अपने भैन भरावों ना शेयर करांगे इंशाल्लाह ताला। पेड़ भी ला के अपने भैन भरावों ने खावे। तो साढ़े को लग गए माल्टे, माशाल्लाह जी माशाल्लाह, यह देख सकते हैं माल्टे फल चक लिया, पौधिया ने बहुत प्यारा फल चक्या है। और देख सकते फल ना भरे पे आ, क्यों कि जड़ा वा धुप भी हैगी है, लेकिन जड़ा वा देखो धुप भी आ, बदल भी आ, निज़ाम कैसा अल्लाह पाक दा है, बदल होया है, सूरज भी है, माशाल्लाह धुप भी चढ़ी है। लेकिन अल्लाह पाक खैर करेगा, तो बेचा पौधा साडा गया खुश्क, की वजह बनी इनू पानी की कमी हो गई है, इनू पानी लाना पैना है। तो मालिक खैर करेगा, इन्हें पानी ला दें कोई गल नहीं, इन्हें दौरा मार दें तो दौरा मार के तो जरा पानी ला दें कोई गल नहीं, मालिक खैर करेगा। तो अल्लाह खैर करेगा जी, ऐ है साढ़े पौधे छोटे छोटे लगे हुए, तो इधर अंब लगे है, तो बाकी जो जो निज़ाम होएगा अपने भैन भरावों ने शेयर करेंगे इंशाल्लाह ताला। वीडियो ना जुड़ जाना, वीडियो स्किप नहीं करना, वीडियो पूरी वाश करनी हैगी है। देखो माशाल्लाह जी, और सामने थ्रैशर भी लगी है, और सामने लगी है, थोड़ा जहा कैमरा जूम करके देखिए। तो माशाल्लाह जी, असी गंदम लेके कट्ठी कर
ਉੱਤੋਂ ਟਾਈਮ ਵੀ ਸ਼ਾਮਾਂ ਹੋ ਗਈਆਂ, ਦਾਨਾ ਹੋਣ ਲੱਗ ਪਈਆਂ, ਲੇਕਿਨ ਗੰਦਮ ਇਕੱਠੀ ਕਰਕੇ ਹੁਣ ਵਿਹਲੇ ਹੋਏ ਸੀਗੇ ਅਤੇ ਮੈਂ ਕਿਹਾ ਚਲੋ ਆਪਣੇ ਭੈਣਾਂ ਭਰਾਵਾਂ ਨਾਲ ਜਾਂਦੇ ਜਾਂਦੇ ਇਹ ਵੀ ਸ਼ੇਅਰ ਕਰ ਜਾਈਏ, ਤਾਂ ਕਿਉਂਕਿ ਫਿਰ ਥ੍ਰੈਸ਼ਰ ਤਾਂ ਲੱਗਣੀ ਆ ਰਾਤ ਨੂੰ, ਉਹਨਾਂ ਨੇ ਕਿਹਾ ਕਿ ਤੜਕੇ ਆਏਗੀ ਅਤੇ ਉਹ ਜਿਹੜਾ ਹਨੇਰਾ ਹੋਣਾ ਵਾ, ਮੁਸ਼ਕਲ ਬਣਨੀ ਹੈਗੀ ਵੀਡੀਓ ਬਣਾਉਣੀ, ਤਾਂ ਮਾਲਕ ਖੈਰ ਕਰੇਗਾ। ਬਾਕੀ ਅਗਰ ਬਣਾ ਸਕੇ ਤਾਂ ਸ਼ੇਅਰ ਕਰਾਂਗੇ ਇਨਸ਼ਾਅੱਲਾ ਤਾਲਾ ਆਪਣੇ ਭੈਣਾਂ ਭਰਾਵਾਂ ਨਾਲ। ਦੇਖ ਸਕਦੇ ਮੇਰੇ ਭੈਣ ਭਰਾ ਕੇ ਗੰਦਮ ਇਕੱਠੀ ਹੋ ਗਈ ਆ, ਔਰ ਅੱਲਾ ਪਾਕ ਅੱਗੇ ਦੁਆਵਾਂ ਮੰਗ ਮੰਗ ਕੇ ਜਿਹੜਾ ਬਹਾਨਾ ਟਾਈਮ ਲਿਆ, ਸਮਝ ਕਰੋ ਕਿ ਦੁਆਵਾਂ ਹੀ ਸਾਡੀਆਂ ਲੈ ਜਿਹੜਾ ਬਹਾਨਾ ਦੁਆਵਾਂ ਕਾਮਯਾਬ ਹੋ ਗਈਆਂ ਕਿ ਮੌਸਮ ਵੀ ਇੱਕ ਵਾਰੀ ਨਿਖਰ ਗਿਆ, ਬਿਲਕੁਲ ਮੌਸਮ ਸਾਫ਼ ਹੋ ਗਿਆ। ਦੇਖ ਸਕਦੇ ਮੇਰੇ ਭੈਣ ਭਰਾ ਕੇ ਮੌਸਮ ਸਾਫ਼ ਹੋ ਗਿਆ, ਤਾਂ ਮਾਲਕ ਖੈਰ ਕਰੇਗਾ। ਅੱਲਾ ਪਾਕ ਜਿਨ੍ਹਾਂ ਦੀਆਂ ਬਾਹਰ ਪਈਆਂ ਫਸਲਾਂ ਕੁੰਜਣ ਦਾ ਉਹਨਾਂ ਨੂੰ ਮੌਕਾ ਦੇਵੇ, ਔਰ ਅੱਲਾ ਪਾਕ ਉਹਨਾਂ ਨੂੰ ਸਿਹਤ ਤੰਦਰੁਸਤੀ ਵੀ ਦੇਵੇ, ਜਿਨ੍ਹਾਂ ਨੇ ਇੰਨੀ ਫਸਲ ਗੱਡੀ ਹੈਗੀ ਆ, ਉਹਨਾਂ ਦੀਆਂ ਫਸਲਾਂ ਬਾਹਰ ਪਈਆਂ ਹੈਗੀਆਂ, ਦੁਆਵਾਂ ਕਰਦੇ ਹੈਗੇ। ਬਾਕੀ ਦੇਖੋ ਨਾ ਕਿ ਜਿਹੜਾ ਵਾ ਕਾਫੀ ਐਸੇ ਸ਼ਹਿਰ ਹੈਗੇ ਆ, ਚੱਕ ਹੈਗੇ, ਇਲਾਕੇ ਹੈਗੇ ਆ ਕਿ ਜਿੱਥੇ ਗੰਦਮਾਂ ਬਿਲਕੁਲ ਫਰਕ ਹੋ ਗਈਆਂ, ਜ਼ਾਲਾਬਾਰੀ ਇੰਨੀ ਹੋਈ ਆ, ਤਾਂ ਮੀਆਂ ਵਾਲੀ ਸਾਈਡ ਦੇ ਉੱਤੇ ਇੱਧਰਲੀ ਸਾਈਡ ਨੂੰ ਕਿੰਨੇ ਕੁ ਜ਼ਾਲਾਬਾਰੀ ਬਹੁਤ ਹੋਈ ਹੈ, ਅਤੇ ਵੀਡੀਓ ਅਕਸਰ ਦੇਖੀ ਦੀ ਹੈਗੀ ਨਾ, ਅਤੇ ਉਹਦੇ ਵਿੱਚ ਦਿਖਾਉਂਦੇ ਹੈਗੇ ਆ ਕਿ ਬਹੁਤ ਜ਼ਾਲਾਬਾਰੀ ਹੋਈ ਆ, ਤਾਂ ਮਾਲਕ ਖੈਰ ਕਰੂਗਾ। ਅੱਲਾ ਪਾਕ ਜਿਹੜਾ ਵਾ ਰਿਜ਼ਕ ਦੇਵੇ, ਤੋੜਦਾ ਦੇਵੇ, ਠੀਕ ਹੈ ਨਾ। ਅੱਲਾ ਪਾਕ ਅੱਗੇ ਦੁਆ ਕਰਨੀ ਚਾਹੀਦੀ, ਜਾਂ ਅੱਲਾ ਪਾਕ ਸਾਡੇ ਉੱਤੇ ਰਹਿਮ ਕਰ, ਤਾਂ ਮਾਲਕ ਖੈਰ ਕਰੇਗਾ, ਅੱਲਾ ਪਾਕ ਰਹਿਮ ਕਰੇਗਾ, ਤਾਂ ਮਾਸ਼ਾਅੱਲਾ ਜੀ। ਕਿਉਂਕਿ ਬਾਕੀ ਦਿਖਾਉਂਦੇ ਆਪਣੇ ਭੈਣਾਂ ਭਰਾਵਾਂ ਨਾਲ, ਇੱਥੇ ਜਿਹੜਾ ਗੰਦਮ ਦੀਆਂ ਢੇਰੀਆਂ ਸੀਗੀਆਂ, ਲੇਕਿਨ ਹੁਣ ਜਿਹੜਾ ਵਾ ਇੱਥੇ ਵੱਢ ਬਿਲਕੁਲ ਖਾਲੀ ਹੋ ਗਿਆ, ਸਿਰਫ ਬਾਗ ਹੀ ਬਾਗ ਨਜ਼ਰ ਆ ਰਿਹਾ ਹੈਗਾ ਵਾ, ਅਤੇ ਲੇਕਿਨ ਵੱਢ ਖਤਮ ਹੋ ਗਏ। ਦੋ ਦਿਨ ਪਹਿਲੇ ਢੇਰੀਆਂ ਸੀਗੀਆਂ, ਅੱਜ ਹੀ ਅਤੇ ਕੱਲ੍ਹ ਜਿਹੜਾ ਵਾ ਹੋ ਗਈਆਂ ਵਾ ਸ਼ੁਰੂ, ਅੱਜ ਇੱਕੋ ਢੇਰੀ ਰਹਿ ਗਈ ਆ, ਕੁਛ ਕੁਛ ਲੋਕਾਂ ਦੀਆਂ ਗੰਦਮਾਂ ਖੜੀਆਂ ਵਾ, ਲੇਕਿਨ ਉਹ ਵੀ ਕੱਟੀਆਂ ਜਾਣਗੀਆਂ ਕੁਛ ਦਿਨਾਂ ਤੋਂ ਬਾਅਦ, ਸਰ ਸਬਜ਼ਾ ਇੱਕ ਵਾਰੀ ਦੁਬਾਰਾ ਫਿਰ ਬੀਜਣਗੇ। ਕਿਸੇ ਨੇ ਮੂੰਗੀ ਬੀਜ ਲੈਣੀ ਆ, ਕਿਸੇ ਨੇ ਤਿਲੀ ਬੀਜ ਲੈਣੀ ਆ, ਕਿਸੇ ਨੇ ਚਾਰਾ ਬੀਜ ਲੈਣਾ ਹੈਗਾ ਵਾ, ਤਾਂ ਮਾਲਕ ਖੈਰ ਕਰੇਗਾ। ਅੱਲਾ ਪਾਕ ਸਾਰਿਆਂ ਨੂੰ ਸਿਹਤ ਤੰਦਰੁਸਤੀ ਦੇਵੇ, ਦੁਆ ਕਰਨੀ ਚਾਹੀਦੀ ਹੈ ਭੈਣਾਂ ਭਰਾਵਾਂ ਨੂੰ ਵੀ, ਅਸੀਂ ਵੀ ਦੁਆ ਕਰਦੇ ਹਾਂ ਕਿ ਅੱਲਾ ਪਾਕ ਉਹਨਾਂ ਦੀਆਂ ਰੋਜ਼ੀਆਂ 'ਚ ਬਰਕਤਾਂ ਤਾਂ ਫਰਮਾਵੇ, ਆਮੀਨ। ਤੋ ਬਾਕੀ ਦੇਖੋ ਨਾ ਜੀ, ਹੁਣ ਜਿਹੜਾ ਵਾ ਜ਼ਿਮੀਂਦਾਰ ਦਾ ਇੱਕ ਵਾਰੀ ਜੋਤਾ ਲੱਗਣਾ ਹੈਗਾ ਵਾ, ਲੇਕਿਨ ਕਿਉਂਕਿ ਗੰਦਮ ਦਾ ਵੀ ਰੇਟ ਇੱਕ ਵਾਰੀ ਬਹੁਤ ਕੰਮ ਹੋ ਗਿਆ, ਬਹੁਤ ਜ਼ਿਆਦਾ ਹੀ ਕੰਮ ਹੋ ਗਿਆ, ਅਤੇ ਆਪਣਾ ਜੋ ਵੀ ਨਿਜ਼ਾਮ ਸੀਗਾ ਸ਼ੇਅਰ ਕੀਤਾ ਹੈਗਾ। ਇੱਧਰ ਅੰਬ ਲੱਗੇ ਹੋਏ ਨੇ, ਬਹੁਤ ਪਿਆਰੇ ਅੰਬ ਲੱਗੇ ਸਾਡੇ ਤੋਂ, ਛੋਟੇ ਛੋਟੇ ਅੰਬ ਵੀ ਲੱਗੇ ਆ, ਉਹ ਵੀ ਆਪਣੇ ਭੈਣਾਂ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ। ਅਗਰ ਨੀਚੇ ਗਿਰੇ ਹੋਏ ਤਾਂ, ਕਿਉਂਕਿ ਉੱਪਰੋਂ ਤੋੜ ਤਾਂ ਨਹੀਂ ਹੋਣੇ ਹੈਗੇ, ਉੱਤੇ ਚਾੜ ਨਹੀਂ ਹੋਣਾ ਹੈਗਾ, ਅਤੇ ਉਹ ਵੀ ਆਪਣੇ ਭੈਣਾਂ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ। ਅਤੇ ਲੇਕਿਨ ਜਿਹੜਾ ਵਾ ਆਪਣਾ ਬਹੁਤ ਨਿਜ਼ਾਮ ਸੋਹਣਾ ਹੋ ਗਿਆ, ਅੱਲਾ ਪਾਕ ਨੇ ਕਰ ਦਿੱਤਾ ਹੈਗਾ ਵਾ, ਹੁਣ ਬਸ ਅੱਲਾ ਪਾਕ ਖੈਰ ਕਰੇਗਾ, ਥ੍ਰੈਸ਼ਰ ਲੱਗੇਗੀ, ਅਤੇ ਉਹ ਵੀ ਜਿਹੜਾ ਵਾ ਆਪਣੇ ਭੈਣਾਂ ਭਰਾਵਾਂ ਨਾਲ ਸ਼ੇਅਰ ਨਹੀਂ ਕਰ ਹੋਣੀ, ਮਜਬੂਰੀ ਹੈ ਕਿ ਰਾਤ ਨੂੰ ਉਹਨਾਂ ਨੇ ਟਾਈਮ ਦਿੱਤਾ ਹੈਗਾ, ਰਾਤ ਦੇ ਟਾਈਮ ਅਗਰ ਥੋੜ੍ਹੀ ਜਿਹੀ ਲਾਈਟਿੰਗ ਉਹਨਾਂ ਨੇ ਕਰ ਲਈ ਤਾਂ ਫਿਰ ਜ਼ਰੂਰ ਆਪਣੇ ਭੈਣਾਂ ਭਰਾਵਾਂ ਨਾਲ ਸ਼ੇਅਰ ਕਰਾਂਗੇ ਇਨਸ਼ਾਅੱਲਾ ਤਾਲਾ। ਮਾਲਕ ਖੈਰ ਕਰੇਗਾ ਜੀ। ਅਸੀਂ ਅੰਬਾਂ ਥੱਲੇ ਫਿਰ ਰਹੇ ਹਾਂ ਅਤੇ ਦੇਖ ਰਹੇ ਹਾਂ ਕਿ ਕਿਉਂਕਿ ਹਵਾ ਬਹੁਤ ਤੇਜ਼ ਸੀਗੀ ਨਾ, ਹਵਾ ਦੀ ਵਜ੍ਹਾ ਦੇ ਤੋਂ ਅਸੀਂ ਗਏ ਹਾਂ ਬਾਅਦ 'ਚ, ਕਿ ਬੱਦਲ ਹਵਾ ਲੈ ਗਈ ਖਿੱਚ ਕੇ,
ਕੁਛ ਮਾਲਕ ਦੀ ਮਿਹਰਬਾਨੀ ਹੈਗੀ ਆ। ਤੋ ਇਹ ਦੇਖ ਸਕਦੇ ਮੇਰੇ ਭੈਣ ਭਰਾ ਕਿ ਅੰਬ ਇਹ ਲੱਗੇ ਹੈਗੇ ਆ ਜੀ, ਅੰਬ ਸਾਡੇ ਇਸ ਅੰਬ ਨੂੰ ਬਹੁਤ ਦੇਰ ਬਾਅਦ ਲੱਗੇ ਹੈਗੇ ਆ, ਲੇਕਿਨ ਬਹੁਤ ਪਿਆਰੇ ਫਲ ਚੱਕਿਆ ਵਾ, ਥੋੜ੍ਹਾ ਚੱਕਿਆ, ਲੇਕਿਨ ਅੱਲਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈਗਾ ਕਿ ਜਿਹੜਾ ਵਾ ਫਲ ਬਹੁਤ ਜ਼ਿਆਦਾ ਚੱਕਿਆ ਹੈਗਾ ਵਾ। ਅਤੇ ਬਾਕੀ ਇੱਥੇ ਅਸੀਂ ਵੀਡੀਓ ਦਾ ਐਂਡ ਕਰਦੇ ਹੈਗੇ ਹਾਂ। ਵੀਡੀਓ ਸਾਡੀ ਅੱਛੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਵਿੱਚ ਲਾਜ਼ਮੀ ਦੱਸਿਓ ਕਿ ਵੀਡੀਓ ਸਾਡੀ ਕੈਸੀ ਲੱਗੀ। ਤੋ ਮਿਲਾਂਗੇ ਇੱਕ ਨੈਕਸਟ ਵੀਡੀਓ ਨਾਲ, ਤਦ ਤੱਕ ਲੈਂਦੇ ਹਾਂ ਭੈਣ ਭਰਾਵਾਂ ਕੋਲੋਂ ਇਜਾਜ਼ਤ। ਅੱਲਾ ਹਾਫਿਜ਼, ਸਦਾ ਹੱਸਦੇ ਮੁਸਕਰਾਤੇ ਰਹੋ ਜੀ, ਇਹ ਦੁਆ ਹੈ ਮੇਰੀ, ਕਿਉਂਕਿ ਇਹ ਮਾੜਾ ਬੰਦਾ ਭਰਾ ਤੁਹਾਡਾ ਸਿਰਫ ਦੁਆਵਾਂ ਦੇ ਸਕਦਾ ਹੈਗਾ, ਬਾਕੀ ਅੱਲਾ ਪਾਕ ਨੇ ਕਬੂਲ ਕਰਨੀਆਂ।